चाहिए। अच्छा, जैसा कि तुम जानते हो कि अंदरून दिल्ली गेट ਜਿਹੜਾ ਕਿ ਬੜਾ ਹੀ ਖਾਣੇ ਪੀਣੇ ਦੇ ਮਾਮਲੇ 'ਚ ਬਹੁਤ ਮਸ਼ਹੂਰ ਹੈ ਤੇ ਸਾਡੇ ਕਈ ਦੋਸਤ ਜਿਹੜੇ ਦੂਰੋਂ ਅਹਿਬਾਬ ਆਉਂਦੇ ਨੇ ਸਾਡੇ ਉਸ ਨੇ ਇਹ ਕਹਿੰਦੇ ਨੇ ਚੌਂਕ ਮਸਜਿਦ ਦੀ ਰਾਹ ਟਿੱਕੀਆਂ ਖਵਾਓ। ਸਮੀ ਭਾਈ ਨੇ ਮਾਸ਼ਾਅੱਲਾ 40-45 ਸਾਲ ਤੋਂ ਇਹਨਾਂ ਦੇ ਵੀ ਇਹ ਚੀਜ਼ ਦੇ ਉੱਤੋਂ ਮਾਸ਼ਾਅੱਲਾ ਬੜਾ ਐਕਸਪੀਰੀਅੰਸ ਹੈ ਤੇ ਲਿਹਾਜ਼ਾ ਇਹਨਾਂ ਦੀ ਜਿਹਦੇ ਵਿੱਚ ਇਹਨਾਂ ਦੀ ਚੀਜ਼ਾਂ ਇਨਕਲੂਡ ਹੁੰਦੀਆਂ ਨੇ ਉਹ ਹਾਲਸ ਅਕਬਰੀ ਮੰਡੀ ਪੰਜਾਬੀ ਸਟੋਰ ਦੇ ਉੱਤੋਂ ਜਿਹੜਾ ਸਮਾਨ ਲੈ ਕੇ ਆਉਂਦੇ ਨੇ ਸਭ ਤੋਂ ਐਕਸਪੈਂਸਿਵ ਜਿਹੜਾ ਨਾ ਉਹ ਮਿਰਚ ਮਸਾਲੇ ਜਿਹੜੇ ਨੇ ਨਾ ਉਹ ਯੂਜ਼ ਕਰਦੇ ਨੇ। ਕੋਈ ਗਰੀਬ ਵੀ ਆ ਜਾਂਦਾ ਤੇ ਇਹ ਨਹੀਂ ਕਿ ਉਹਨਾਂ ਕੋਲ ਐਕਸਟਰਾ ਚਾਰਜ ਕਰਦੇ ਨੇ ਬਲਕਿ ਹਾਫ ਰੇਟ ਦੇ ਉੱਤੇ ਖਾਣਾ ਖਵਾਉਂਦੇ ਨੇ। ਇੱਕ ਇਹਨਾਂ ਦੀ ਰਹਿਮਦਿਲੀ ਇਹ ਵੀ ਹੈ ਸਮੀ ਭਾਈ ਦੀ। ਤੇ ਦੂਸਰੀ ਗੱਲ ਹੈ ਕਿ ਆਪਣਾ ਟੇਸਟ ਤੇ ਆਪਣੇ ਮਿਆਰ ਦੀ ਵਜ੍ਹਾ ਤੋਂ ਪਛਾਣੇ ਜਾਂਦੇ ਨੇ ਤੇ ਮੈਂ ਆਪਣੇ ਦੋਸਤਾਂ ਨੂੰ ਆਪਣੇ ਮਿੱਤਰਾਂ ਨੂੰ ਹੀ ਕਹਾਂਗਾ ਕਿ ਜਿੰਨੇ ਵੀ ਮਸਜਿਦ ਦੀ ਖਾਂ ਦੇ ਵਿੱਚ ਆਣਾ ਉਹ ਸਮੀ ਭਾਈ ਦੀ ਟਿੱਕੀਆਂ ਦਾ ਟੇਸਟ ਲਾਜ਼ਮੀ ਕਰਨ ਔਰ ਅਸੀਂ ਦਿਲੋਂ ਉਹਨਾਂ ਦੇ ਮਸ਼ਹੂਰ ਹੋਵਾਂਗੇ ਔਰ ਸਾਡੇ ਮਹਿਮਾਨ ਹੋਣਗੇ। क्या था मां भाई तेरा कितना है? यार 150 वाला पैकेट वाला है तो भी जरा है 100 कर देना ना 2 पैकेट में ठीक फिर तोड़ नहीं सर ये चीज़ है चने की दाल होती है। असल ये होती है चने की दाल। चने की दाल को ना चने की दाल का हरीसा बना हुआ है, जैसे गोश्त का कीमे का हरीसा बनता है ना, ये चने की दाल का हरीसा बना हुआ है। अदरक और हरी मिर्च में ये तैयार होता है। इसको मशीन में मेल्ट करके ना फिर बाइट निकाल लेते हैं तैयार होने के बाद। भाई ये हमारे उधर भी है इसकी ब्रांच है, ग्रोवे वाला के करीब भी है शायद, बट फूड पांडा ग्रोवे वाला के सुकनर क्राफ्ट का आपके सामने इसकी जो तैयारी है सारी अदरक और काली मिर्च में हुई है। डेढ़ साल बना के 2 पैकेट कर देना भाई को कितने क्या 120 यार वो कह के गया था नॉन भाई मसाला जरा मसाला बढ़िया नहीं 120 वाला भाई आ गया। नाना ले
ਕਿੰਨਾ ਟਿੱਕੀ ਬਣਾ ਦਿਓ ਜੋ ਬਣਾਏ ਦੋ ਕੱਟ ये नान मैंने आपका डबल फ्राई दिया। इसका ज़रा स्टाइल ये है कि आपको 4 पीस भी करके देंगे। ये नान खाने आए हैं। पिछले हफ्ते का मैं आ रहा हूँ रोज सर मॉल्टाउन से आते हैं बड़ा जी सर ਅੱਛਾ ਜੀ ਤੁਸੀਂ ਇਹ ਦੱਸੋ ਕਿ ਤੁਸੀਂ ਇਹ ਟਿੱਕੀਆਂ ਖਾਣ ਆਏ ਹੋ ਇੱਕ ਅੰਦਰ ਵੀ ਦੁਕਾਨ ਹੈ ਟਿੱਕੀਆਂ ਦੀ ਲੇਕਿਨ ਤੁਸੀਂ ਇੱਥੋਂ ਟਿੱਕੀਆਂ ਖਾ ਰਹੇ ਹੋ ਇਹਦੀ ਕੀ ਵਜ੍ਹਾ ਹੈ इधर मुनासिब रेट में इधर मुनासिब रेट में मिलते हैं जी। ਤੇ ਤੁਹਾਨੂੰ ਟੇਸਟ ਕਿਹਦਾ ਲੱਗਿਆ ਯਾਰ बहुत अच्छे हैं। ਤੇ ਰੋਜ਼ ਆਉਂਦੇ ਹੋ ਤੁਸੀਂ यस ਅੱਛਾ ਤੇ ਹੋਰ ਕੀ ਨਾਲਾ ਇਹ ਸਾਰੇ ਭਾਈ ਤੁਸੀਂ ਆਪਸ ਵਿੱਚ ਮਿਲ ਕੇ ਖਾ ਰਹੇ ਹੋ ਜਾਂ ਇਕੱਲੇ ਇਕੱਲੇ ਖਾ ਰਹੇ ਹੋ हाँ ਇਹ ਮਿਲ ਕੇ ਖਾਂਦੇ ਪਏ ਨੇ ਜੀ ਤੇ ਇਹਨਾਂ ਨੂੰ ਬੜਾ ਮਜ਼ਾ ਆ ਰਿਹਾ ਇੰਜੋਏ ਕਰਦੇ ਪਏ ਨੇ ਇਕੱਲੇ ਆਸਾਂ ਨਾਲ ਇੰਜੋਏ ਕਰਨ ਦੇਵੋ